ਬੇਲੀਓ, ਤੁਸੀਂ ਦੇਖ ਰਹੇ ਹੋ ਪੰਜਾਬੀ ਪ੍ਰਚਾਰ ਟੀਵੀ ਤੇ ਮੈਂ ਤੁਹਾਡਾ ਪ੍ਰਚਾਰਕ ਮੀਆਂ ਆਸਫ ਅਲੀ ਤੇ ਅੱਜ ਆਇਆ ਹੋਇਆ ਮੈਂ ਲੰਡੇ 'ਚ। ਉੱਦਾਂ ਤਾਂ ਤੁਸੀਂ ਲੰਡਾ ਦੂਜਾ ਵੀ ਦੇਖਿਆ ਹੋਇਆ ਜਿੱਥੇ ਜਰਸੀਆਂ ਸਵੈਟਰ ਹੁੰਦੇ ਆ, ਪੁਰਾਣੇ ਪੈਂਟ ਕੋਟ ਜਿਹੜੇ ਆ, ਪੁਰਾਣੀਆਂ ਪੈਂਟਾਂ ਪੁੰਟਾਂ, ਉਹ ਤਾਂ ਤੁਸੀਂ ਦੇਖਿਆ ਹੀ ਹੋਇਆ। ਅਸੀਂ ਪਹਿਲੇ ਵੀ ਦਿਖਾਇਆ ਜਿੱਥੇ ਜੁੱਤੀਆਂ ਵੀ ਲੱਭ ਜਾਂਦੀਆਂ, ਦੂਜੀਆਂ ਛਾਵਾਂ ਵੀ, ਅਤੇ ਰਸ਼ ਲੱਗਿਆ ਹੁੰਦਾ। ਪਰ ਅੱਜ ਮੈਂ ਉਸ ਆਮ ਲੰਡੇ 'ਚ ਨਹੀਂ ਆਇਆ, ਅੱਜ ਆਇਆ ਹੋਇਆ ਮੈਂ ਇੱਕ ਖਾਸ ਲੰਡੇ 'ਚ। ਖਾਸ ਲੰਡਾ ਕਿਹੜਾ ਵਾ? ਪਹਿਲੇ ਤਾਂ ਤੁਹਾਨੂੰ ਇਹ ਸਾਰਾ ਮੈਂ ਦਿਖਾਉਂਦਾ ਵਾਂ ਅਤੇ ਨਾਲ ਹੀ ਗੱਲ ਕਰਦੇ ਹਾਂ ਇੱਥੇ ਜਿਹੜੇ ਇਸ ਦੁਕਾਨ ਦੇ ਮਾਲਕ ਆ ਉਹਨਾਂ ਦੇ ਨਾਲ, ਅਤੇ ਫਿਰ ਤੁਹਾਨੂੰ ਬਾਕੀ ਛਾਵਾਂ ਵੀ ਦਿਖਾਵਾਂਗੇ ਅਤੇ ਇੱਥੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਸ਼ੁਕਰ ਅੱਲਾ ਦਾ। ਕੀ ਨਾਂ ਤੁਹਾਡਾ? ਇਰਫਾਨ ਸਰ। ਅੱਛਾ, ਅਤੇ ਇਹ ਦੱਸੋ ਤੁਸੀਂ ਇੱਥੇ ਕਦੋਂ ਦੀ ਇਹ ਦੁਕਾਨ ਬਣਾਈ ਹੋਈ ਹੈ? ਸਰ ਮੈਨੂੰ ਇਹ 5 ਸਾਲ ਹੋ ਗਏ ਨੇ ਦੁਕਾਨ ਬਣਾਈ, ਅਤੇ ਇੱਥੇ ਹਰ ਕਿਸਮ ਦੀ ਸ਼ੈ ਲੱਭ ਜਾਂਦੀ ਹੈ, ਅੱਛੀ ਤੋਂ ਅੱਛੀ, ਬੁਰੀ ਤੋਂ ਬੁਰੀ। ਜਿਸ ਤਰ੍ਹਾਂ ਇੱਥੇ ਪੈਸੇ ਖਰਚ ਕਰੋਗੇ ਉਸ ਤਰ੍ਹਾਂ ਦੀ ਤੁਹਾਨੂੰ ਸ਼ੈ ਲੱਭਣੀ ਹੈ, ਬ੍ਰਾਂਡ ਵੀ ਲੱਭਦਾ। ਬੁਰੀ ਤਾਂ ਮੈਨੂੰ ਕੋਈ ਸ਼ੈ ਨਹੀਂ ਲੱਗ ਰਹੀ, ਇੱਥੇ ਸਾਰੇ ਸਾਫ਼ ਸੁਥਰਾ। ਯਾਨੀ ਇੱਥੇ ਲੋਕ ਕਹਿੰਦੇ ਨੇ ਨਾ ਲੰਡਾ ਲੈਣ ਆਏ ਆ, ਲੰਡਾ ਨਹੀਂ ਗਾ, ਭਾਵੇਂ ਨਾ ਇੱਥੇ ਚੀਜ਼ ਬੋਲੋ ਕਿ ਸ਼ੈ ਖਰੀਦਣ ਆਉਂਦੇ ਨੇ, ਸ਼ੈ ਲੱਭਦੀ ਹੈ ਤਾਂ ਲੋਕ ਆਉਂਦੇ ਨੇ, ਉਂਝ ਨਹੀਂ ਇੱਥੇ ਆਉਂਦੇ। ਹਰ ਕਿਸਮ ਦਾ ਬ੍ਰਾਂਡ, ਇਹੀ ਚੀਜ਼ਾਂ ਤੁਸੀਂ ਵੱਡੇ ਬ੍ਰਾਂਡ 'ਤੇ ਚਲੇ ਜਾਓ, 40,000 45,000 ਰੁਪਏ ਦਾ ਤੁਹਾਨੂੰ ਪੈਂਟ ਕੋਟ ਲੱਭਣਾ, ਮਾਰਕ ਸਪੈਂਸਰ, ਨੈਕਸ, ਬੋਸ ਵਗੈਰਾ ਦੇ ਵੱਡੇ ਵੱਡੇ ਬ੍ਰਾਂਡ। ਇੱਥੇ ਲੋਕਾਂ ਨੂੰ ਅਗਰ ਅਸੀਂ ਥੋੜ੍ਹਾ ਜਿਹਾ ਰੇਟ ਦੱਸ ਦਿਓ, ਕਹਿੰਦੇ ਨੇ ਲੰਡਾ ਹੈ, ਇਹ ਲੰਡਾ ਨਹੀਂ ਹੈਗਾ, ਬੇਸਿਕ ਹੈ। ਤਾਂ ਇੱਥੇ ਲੋਕ ਕੱਪੜਾ ਲੈਣ ਆਉਂਦੇ ਨੇ, ਇਹ ਸਦਾ ਪਾਈ ਜਾਂਦਾ, ਇਹ ਖਰਾਬ ਵੀ ਨਹੀਂ ਹੁੰਦਾ। ਜਿੰਨੀ ਦਫ਼ਾ ਤੁਸੀਂ ਇਹਨੂੰ ਯੂਜ਼ ਕਰਨਾ, ਵਾਸ਼ ਕਰਨਾ, ਇਹਦੇ 'ਚ ਸ਼ਾਈਨ ਨਹੀਂ ਆਉਣੀ, ਇਹਨੇ ਡਲ ਨਹੀਂ ਹੋਣਾ, ਕਿਉਂਕਿ ਇਹ ਇੰਪੋਰਟਿਡ ਚੀਜ਼ਾਂ ਨੇ, ਬਾਹਰ ਦੀਆਂ, ਸਭ ਕੁਛ ਇਹਦੇ 'ਚ ਲੈਵਲ ਦੀਆਂ ਚੀਜ਼ਾਂ ਹੁੰਦੀਆਂ ਨੇ। ਇਹ ਦੇਖੋ ਨਾ, ਉਹਨਾਂ ਅੱਛੀਆਂ ਚੀਜ਼ਾਂ ਨੇ, ਇਹ ਬ੍ਰਾਂਡ ਦੀਆਂ ਚੀਜ਼ਾਂ ਨੇ, ਓਰੀਜਨਲ ਜ਼ਾਰਾ ਬ੍ਰਾਂਡ ਦੀ ਚੀਜ਼। ਇਹ ਨਵਾਂ ਸੂਟ ਤੁਸੀਂ ਲੈਣ ਚਲੇ ਜਾਓ, ਤੁਹਾਨੂੰ 45,000 ਰੁਪਏ ਤੋਂ ਥੱਲੇ ਨਹੀਂ ਲੱਭਣਾ। ਅਸੀਂ ਇੱਥੇ ਗਾਹਕੋ 2,000-3,000 ਮੰਗ ਲਈਏ, ਗਾਹਕ ਕਹਿੰਦੇ ਲੰਡੇ 'ਚ ਇੰਨਾ ਮਹਿੰਗਾ, ਇਹ ਨਹੀਂ ਪਤਾ। ਉਹ ਲੋਕ ਸਮਝਦੇ ਨੇ ਕਿ ਲੰਡਾ ਫ੍ਰੀ ਆਉਂਦਾ, ਇੱਥੇ ਆ ਕੇ ਦੇਖੋ, ਪੈਸਾ ਲਾ ਕੇ ਦੇਖੋ, ਲੰਡਾ ਕਿੰਨਾ ਕੁ ਮਹਿੰਗਾ ਹੈਗਾ, ਕਿੰਨੀ ਪਰਚੇਜ਼ਿੰਗ ਲਾਉਣੀ ਪੈਂਦੀ ਹੈ, ਉਂਝ ਨਹੀਂ ਆਉਂਦਾ ਇਹ ਲੰਡਾ, ਪੈਸੇ ਖਰਚਣੇ ਪੈਂਦੇ ਨੇ। ਲੋਕ ਇੱਥੇ ਆ ਕੇ ਸਮਝਦੇ ਨੇ, ਪਤਾ ਨਹੀਂ ਲੰਡਾ ਇਹਨਾਂ ਨੂੰ ਡੋਨੇਟ ਮਿਲਦੀ ਹੈ, ਮੁਫਤ ਮਿਲਦਾ, ਇੰਨੇ ਇੰਨੇ ਪੈਸੇ ਮੰਗਣਾ ਸ਼ੁਰੂ ਕਰਦੇ ਨੇ ਇਹਨਾਂ ਨੇ, ਅਤੇ ਇਹ ਗੱਲ ਹੈਗੀ ਵੈਸੇ। ਅੱਛਾ, ਤੁਹਾਡੇ ਕੋਲ ਕਿਹੜੇ ਕਿਹੜੇ ਬ੍ਰਾਂਡ ਦੇ ਇੱਥੇ ਆਉਂਦੇ? ਕਿਸਮ ਦਾ ਬ੍ਰਾਂਡ ਮਿਲਦਾ, ਜਿਹੜਾ ਮਰਜ਼ੀ ਬ੍ਰਾਂਡ ਮੰਗ ਲਓ, ਪੋਲੋ, ਬੋਸ, ਜ਼ਾਰਾ, ਹਰ ਕਿਸਮ ਦੇ ਬ੍ਰਾਂਡ ਮਿਲਦੇ ਨੇ ਭਾਵੇਂ ਇੱਥੇ। ਅਤੇ ਇਹਦਾ ਦੁਕਾਨ ਦਾ ਕਿਰਾਇਆ ਕਿੰਨਾ ਤੁਹਾਡੇ ਕੋਲ? ਇਹ 35,000 ਰੁਪਇਆ। 35,000 ਰੁਪਈਆ, ਸੁਣ ਲਓ, ਲੰਡੇ ਦਾ ਮਾਲ ਵਾਲੀ ਦੁਕਾਨ ਆ, ਯਾਨੀ ਉੱਦਾਂ ਲੰਡਾ ਸਾਡੇ ਜ਼ਿਹਨ 'ਚ ਆਉਂਦਾ, ਪਤਾ ਨਹੀਂ ਕਿੱਦਾਂ ਦਾ ਮਾਲ ਹੋਣਾ, 35,000 ਰੁਪਇਆ ਇਕੱਲਾ ਇਸ ਦੁਕਾਨ ਦਾ ਹੀ ਕਿਰਾਇਆ ਕਿਰਾਇਆ। ਅੱਛਾ, ਅਤੇ ਤੁਸੀਂ ਮਾਲ ਜਿਹੜਾ ਉਹ ਕਿੱਥੋਂ ਲੈ ਕੇ ਆਉਂਦੇ ਹੋ? ਸਰ ਕਰਾਚੀਓ ਲੈ ਕੇ ਆਉਂਦੇ। ਅੱਛਾ, ਜਦੋਂ ਤੁਸੀਂ ਕਰਾਚੀਓ ਮਾਲ ਲੈ ਕੇ ਆਉਂਦੇ ਹੋ, ਇਹਦੇ ਵਿੱਚ ਕਦੀ ਐਵੇਂ ਵੀ ਹੋਇਆ ਕਿ ਕਿਸੇ ਦੀ ਜੇਬ ਦੇ ਵਿੱਚੋਂ ਕੋਈ ਸ਼ੈ ਨਿਕਲਿਆ ਹੋਵੇ, ਕੋਈ ਸਮਾਨ ਨਿਕਲਿਆ ਹੋਵੇ? ਵਧੀਆ ਨੇ, ਲੇਕਿਨ ਹੁਣ ਕਰਾਚੀ ਦੇ 'ਚ ਇੰਨੇ ਕੋ ਬੰਦੇ ਬਹਿ ਗਏ ਨੇ, ਉਹਨਾਂ ਨੇ ਸਪੈਸ਼ਲ ਬੰਦੇ ਪਾਏ ਨੇ ਸਿਰਫ ਜੇਬਾਂ ਤਲਾਸ਼ ਕਰਨੇ, ਲੇਕਿਨ ਹੁਣ ਅੰਗਰੇਜ਼ ਵੀ ਕੰਗਲੇ ਹੋ ਗਏ ਨੇ ਸਾਡੇ ਤੋਂ ਜ਼ਿਆਦਾ, ਉਹਨਾਂ ਦੇ ਵੀ 54 ਨਿਕਲਦੀਆਂ, ਉਸ ਤੋਂ ਜ਼ਿਆਦਾ ਰਕਮ ਕੋਈ ਨਹੀਂ ਨਿਕਲਦੀ। ਅਤੇ ਬਕਾਇਆ ਇਹ ਹੈਗਾ ਕਿ ਸਾਡਾ ਮਾਲ ਨਿਕਲ ਆਵੇ, ਅਸੀਂ ਇਹੀ ਕਹਿੰਦੇ ਹਾਂ ਸਾਡੀ ਰੋਟੀ ਹੈਗੀ, ਸਾਨੂੰ ਉਹਦੇ ਨਾਲ ਗਰਜ਼ ਨਹੀਂ ਹੈਗਾ ਵਿੱਚੋਂ ਕੁਛ ਨਿਕਲੇ ਨਾ ਨਿਕਲੇ, ਸਾਡਾ ਜ਼ਿਆਦਾਤਰ ਇਹੀ ਹੁੰਦਾ ਕਿ ਸਾਡਾ ਮਾਲ ਅੱਛਾ ਨਿਕਲਾ। ਇਹ ਦੱਸੋ ਕਿ ਤੁਹਾਨੂੰ ਅੱਜ ਤੱਕ ਇੱਥੇ ਕੀ ਤੁਹਾਡੇ ਕੋਲੋਂ ਨਿਕਲਿਆ? ਉਹ ਸਰ ਜੀ, ਅਸੀਂ ਤਾਂ ਇੰਨਾ ਮਾਲ ਖੋਲਿਆ, ਸਾਡਾ 1 ਪੌਂਡ ਸਿੱਕੇ ਤੋਂ ਇਲਾਵਾ ਅੱਜ ਤੱਕ ਹੋਰ ਕੁਛ ਵੀ ਨਹੀਂ ਨਿਕਲਿਆ। ਬਕਾਇਆ ਲੋਕਾਂ ਦੇ ਜਿਨ੍ਹਾਂ ਦੇ ਹੁੰਦਾ ਗੁੱਡ ਲੱਕ ਨਿਕਲ ਆਉਂਦੀ ਹੈ। ਇੱਕ ਪਿਛਲੇ ਦਿਨੋਂ ਸਾਡੇ ਕੋਲ ਕਚਰਾ ਲੈਣ ਆਉਂਦਾ ਸੀ, 5 ਰੁਪਏ ਦਾ ਕਚਰੇ ਦਾ ਪਾਟੇ ਟੁੱਕੇ ਕੋਲ ਲੈ ਕੇ ਜਾਂਦਾ ਸੀ, ਉਹਦੇ ਪਿੱਛੋਂ ਉਹਦੇ 8-10 ਲੱਖ ਰੁਪਇਆ ਨਿਕਲ ਆਇਆ ਸੀ, ਉਹ ਅਮੀਰ ਹੋ ਗਿਆ। ਅੱਛਾ, ਤੁਹਾਡੇ ਕੋਲ ਲੈ ਗਿਆ ਸੀ? ਉਹ ਲੋਕਾਂ ਕੋਲ, ਯਾਨੀ ਇੱਥੋਂ ਇਕੱਠਾ ਇਕੱਠਾ ਕਰਦਾ ਰਹਿੰਦਾ ਨਾ ਮਾਲ, ਅਤੇ ਉਹਨੇ ਬਸ ਜਾ ਕੇ
ਲਾਉਂਦੇ ਨੇ, ਪੀਰ ਮੱਖੀ ਲਾਉਂਦੇ ਨੇ ਅੱਡੇ 'ਤੇ, ਉਹਦੇ 'ਚੋਂ ਤਲਾਸ਼ ਜਾ ਕੇ ਜੇਬਾਂ ਚੈੱਕ ਉਹਦੇ 'ਚੋਂ ਨਿਕਲ ਆਉਂਦੇ, ਜਿਹਦੀ ਕਿਸਮਤ ਹੋਵੇ ਜਿਹਨੂੰ ਰੱਬ ਦੇਣਾ ਚਾਹਵੇ। ਹਾਲਾਂਕਿ ਉਹ ਕਚਰੇ ਵਾਲਾ ਆਮ ਜਿਹਾ ਬੰਦਾ ਸੀ, ਗਰੀਬ ਜਿਹਾ ਮਾੜਾ, ਉਹ ਉਹਦਾ ਨਿਕਲ ਆਇਆ। ਅੱਲਾ ਜਿਹਨੂੰ ਧੋਵੇ, ਅੱਲਾ ਤੁਜ਼ਾ ਤੋਂ ਮੰਤਸ਼ਾ ਤੋਂ ਜ਼ਿਲ੍ਹਾ ਤੋਂ ਮੰਤਸ਼ਾ, ਅੱਲਾ ਜਿਹਨੂੰ ਚਾਹੁੰਦਾ ਚੁੱਕ ਲੈਂਦਾ, ਜਿਹਨੂੰ ਚਾਹੁੰਦਾ ਜ਼ਮੀਨ 'ਤੇ ਲੈਂਦਾ। ਇਸ ਲਈ ਹੈਗਾ ਕਿ ਅੱਲਾ ਦਾ ਸ਼ੁਕਰ ਅਦਾ ਕਰਿਆ ਕਰੋ ਹਰ ਹਾਲ ਦੇ 'ਚ, ਅਤੇ ਅੱਲਾ ਹੀ ਰਿਜ਼ਕ ਦੇਣ ਵਾਲਾ। ਇਹ ਲੰਡਾ ਉਸ ਵਕਤ ਘਿਰ ਗਿਆ ਜਦੋਂ ਇਹ ਸਾਡੇ ਕੋਲ ਹੈਗਾ, ਕਿਸੇ ਅਮੀਰ ਨੇ ਪਾ ਲਿਆ ਅਤੇ ਉਹਨੇ ਕਹਿਣਾ ਹੈ ਵੇਖੋ ਮੈਂ ਫਲਾਣਾ ਬੋਸ ਦਾ ਸੂਟ ਮੰਗਾਇਆ 12-1.5 ਲੱਖ ਰੁਪਏ ਦਾ, ਭਾਵੇਂ ਉਹ ਲੰਡੇ ਤੋਂ 5,000 ਦਾ ਹੀ ਲੈ ਕੇ ਗਿਆ ਹੋਵੇ, ਅਤੇ ਕਿਸੇ ਗਰੀਬ ਨੇ ਪਾ ਲਿਆ ਅਤੇ ਲੰਡਾ ਹੀ ਰਹਿ ਜਾਣਾ। ਗੱਲ ਤਾਂ ਵੈਸੇ ਠੀਕ ਆ ਕਿ ਲੰਡਾ ਉਸ ਟਾਈਮ ਤੱਕ ਇਹ ਜਾਤੀ ਇੱਥੇ ਆ, ਬਾਅਦ 'ਚ ਜਾ ਕੇ। ਅੱਛਾ ਇਹ ਵੀ ਗੱਲ ਇਹਨਾਂ ਦੀ ਵੈਸੇ ਸਹੀ ਆ। ਅੱਛਾ ਇੱਕ ਗੱਲ ਦੱਸੋ, ਇੱਥੇ ਕਿਵੇਂ ਦੇ ਲੋਕ ਆਉਂਦੇ ਆ ਤੁਹਾਡੇ ਕੋਲ ਲੈਣ? ਹਰ ਕਿਸਮ ਦਾ ਬੰਦਾ ਆਉਂਦਾ, ਛੋਟੇ ਤੋਂ ਛੋਟਾ ਅਤੇ ਹਾਈ ਲੈਵਲ ਤੋਂ ਹਾਈ ਲੈਵਲ ਹਰ ਬੰਦਾ ਆਉਂਦਾ। ਹੁਣ ਨਹੀਂ ਕੋਈ ਸ਼ਰਮਾਉਂਦਾ ਕਿ ਯਾਰ ਅਸੀਂ ਲੰਡੇ ਚੱਲੇ ਹਾਂ। ਪਹਿਲੇ ਹੁੰਦੇ ਸੀ ਲੋਕ ਲੁਕ ਕੇ ਆਉਂਦੇ ਸੀ ਕਿ ਯਾਰ ਕੋਈ ਵੇਖ ਨਾ ਲਵੇ, ਲੇਕਿਨ ਹੁਣ ਕੋਈ ਨਹੀਂ ਸ਼ਰਮਾਉਂਦਾ। ਜ਼ਾਹਿਰ ਜੀ ਗੱਲ ਹੈ, ਲੋਕਾਂ ਨੇ ਚੀਜ਼ ਦੇ ਪੈਸੇ ਖਰਚਣੇ ਨੇ, ਇੱਥੇ ਆ ਕੇ ਉਹਨਾਂ ਨੂੰ ਹਰ ਸ਼ੈ ਲੱਭ ਜਾਂਦੀ ਹੈ, ਸਾਫ਼ ਸੁਥਰੀ ਨਵੀਆਂ ਸ਼ੈਵਾਂ ਵੀ ਨਿਕਲ ਆਉਂਦੀਆਂ, ਹਲਕੀ ਸ਼ੈ ਵੀ ਹੁੰਦੀ। ਹਲਕੀ ਬੇਸਿਕ ਦੁਕਾਨ ਦੇ 'ਚ ਅਸੀਂ ਹਲਕੀ ਸ਼ੈ ਰੱਖਦੇ ਨਹੀਂ ਹੁੰਦੇ, ਅੱਛੀ ਸ਼ੈ ਛਾਂਟੀ ਦਾ ਮਾਲ ਰੱਖੀ ਦਾ ਹੁੰਦਾ, ਅਤੇ ਗਾਹਕ ਵੀ ਖੁਸ਼ ਹੋ ਕੇ ਜਾਂਦਾ ਇੱਥੇ ਲੈ ਕੇ ਜਾਂਦਾ। ਮੁਨਾਸਿਬ ਪ੍ਰਾਈਜ਼ ਦੇ 'ਚ ਉਹਨੂੰ ਚੀਜ਼ ਮਿਲ ਜਾਂਦੀ ਹੈ। ਹੁਣ ਤਾਂ ਸਵਾਈ, ਅਗਰ ਸਵਾਈ ਕਰਾਉਣ ਚਲੇ ਜਾਓ ਤਾਂ 7,000-8,000 ਰੁਪਏ ਤਾਂ ਖਾਲੀ ਸੂਟ ਦੀ ਸਵਾਈ ਹੈਗੀ ਹੈ, ਅਤੇ ਇੱਥੇ 5,000 ਰੁਪਏ ਦਾ ਉਹਨੂੰ ਅੱਛਾ 6,000 ਰੁਪਏ ਦਾ ਬਹੁਤ ਕਲਾਸ ਦਾ ਸੂਟ ਮਿਲ ਜਾਂਦਾ, ਜਿਹਨੂੰ ਸਾਫ਼ ਸੁਥਰੀਆਂ ਸ਼ੈਵਾਂ ਹੁੰਦੀਆਂ ਨੇ, ਜਿਹਨੂੰ ਹੱਥ ਵੀ ਨਹੀਂ ਲੱਗਾ ਹੁੰਦਾ। ਬ੍ਰਾਂਡ ਦਾ ਸੂਟ ਹੁੰਦਾ, MS ਦੇ ਸੂਟ ਹੁੰਦੇ ਨੇ, ਨੈਕਸ ਦੇ ਸੂਟ ਹੁੰਦੇ ਨੇ, ਇੰਜ ਦਾ ਸੂਟ ਉਹਨੂੰ ਮਿਲ ਜਾਂਦਾ ਹਰ ਕਿਸਮ ਦਾ।